ਕੰਮ ਕਰਦਾ ਡੈਂਟਿੰਗ ਪੈਂਟਿੰਗ ਅਲਮ ਪਲਮ ਦਾ ਲੰਮਾ ਲੰਮਾ ਜਾਂ ਤਾਂ ਕਹਿੰਦੇ ਨੂੰ ਛੋਟਾ ਵਾ ਆਪ ਦਾ ਨਾਮ जो लगी सी कट गैस कट लगी हुई है दाना तो लोग गड़ी है दानी हो गया बारह का गड़ी
ਆ ਨਾਲੇ ਕਿਧਰੋਂ ਆ ਗਏ ਇਹ ਘਰ ਦਾ ਵਾ ਜੀ ਤੁਹਾਡੇ ਕੋਲ ਇਦਾਂ ਦੇ ਕੰਮ ਆਏ ਰਹਿੰਦੇ ਹਨ ਜੀ ਤੁਹਾਡੇ ਕੋਲ ਸੀ ਆਂਦੇ ਆ ਕਿ ਗੱਡੀ ਦਾ ਫਰੈਸ਼ ਜਿਹਾ ਕਲਰ ਆਇਆ ਨਾ ਬਈ ਤੁਹਾਨੂੰ ਆ ਗੱਡੀ ਤਿਆਰ ਹੋਈ ਦਿਖਾਣੀ ਸਮਝ ਨਹੀਂ ਆ ਜਿਹੜੀ ਤਿਆਰ ਹੋਈ ਆਹ ਵਾਲੀ ਨੰਬਰ ਆਪਣਾ ਦੇ ਕੇ ਜਾਈਏ ਤੁਹਾਨੂੰ ਇਨਸ਼ਾਅੱਲਾ ਗੱਡੀ ਤੁਸੀਂ ਦੇਖਣੀ ਹੈ ਇਹ ਵੱਡੀ ਫਿਲਮ ਬਾਡੀ ਸਾਰੀ ਬਣੀ ਪਈ ਹੈ। ਇਹ ਤੁਹਾਨੂੰ ਦਿਖਾਣੀ ਹੈ ਗੱਡੀ 0 ਮੀਟਰ ਪਤਾ ਹੀ ਨਹੀਂ ਲੱਗੂਗਾ ਅਲਹਮਦੁਲਿਲਾ ਉਹ ਗੱਡੀ ਦੀਆਂ ਫੋਟੋਆਂ ਮੈਨੂੰ ਆਓ ਭਾਈ ਮੈਨੂੰ ਤੇ ਮੇਰੇ ਕੋਲ ਮੋਬਾਈਲ ਹੈਗਾ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਰੱਖਿਆ ਮੈਨੂੰ ਤੇ ਆਪਣਾ ਨੰਬਰ ਨਹੀਂ ਨੰਬਰ ਦਾ ਨਹੀਂ ਪਤਾ ਕਿਹੜਾ ਵੱਜੀ ਮੋਬਾਈਲ ਹੈਗਾ ਮੇਰੇ ਕੋਲ ਉਹਦੇ ਵਿੱਚ ਨੰਬਰ ਆਪ ਤਾਂ ਹੋਣਾ ਵਾ ਆਪਾਂ ਤੁਹਾਡੇ ਸਾਹਮਣੇ ਫੋਨ ਕਰ ਲੈਂਦੇ ਉਹਨੂੰ ਤੁਸੀਂ ਕਰ ਲਿਓ ਜਿਹੜੀ ਵੀ ਗੱਲ ਕੋਲ ਲੋਕੀ ਪੀਸ ਲਵਾਉਂਦੇ ਜਿੱਦਾਂ ਪੱਟੀ ਇੱਧਰ ਲੱਗ ਗਈ ਨਹੀਂ ਹੈ ਤੁਹਾਡੇ ਕੋਲ ਹੋਰ ਬਹੁਤ ਲਾਉਂਦੇ ਆ ਬਹੁਤ ਲੱਗੇ ਆ। ਬੈਟਰ ਤਾਂ ਮੋੜ ਦੇ ਫਿਰ ਤਾਂ ਯਾਦਾਂ ਦੀ ਆਈ
ਹੁੰਦਾ ਚੈਨਲ ਨੈਟ ਤੇ ਦੇਖਿਓ ਨੈਟ ਤੇ ਚੜਾਵਾਂਗੇ ਫਿਰ ਤੁਸੀਂ ਦੇਖਿਓ ਕਿੰਨੇ ਫਾਲੋਅਰ ਤੁਹਾਡੇ ਮੇਰੇ ਹੈਗੇ 1.6 ਮਿਲੀਅਨ ਕਿੰਨੇ ਨਹੀਂ ਮਿਲੀਅਨ ਲੱਖ ਕਿੱਥੇ ਮੋਟੇ ਦੱਸ ਬਰਾਨ ਦੇ ਹੁਣ ਕੀ ਦੱਸ ਹਵਾ
ਆਹੋ ਤੇ ਹੋਰ ਨਹੀਂ ਸੋਹਣਾ ਆ